स्वागत है तुहाडा सारिआं दा अपने इस चैनल दे विच। जो ਆਪਾਂ वीडियो लेके आए हैं दस्तार के बैक साइड वाले ट्यूटोरियल बारे वीडियो है जी लेके आए हैं। उम्मीद है जी तुहानूं सारिआं नूं वीडियो वधिया लगू। जेकर वीडियो वधिया लगी लाइक शेयर जरूर कर दो, कमेंट करके दस दो किदां लगी। अगर आप हमारी और वीडियो देखना चाहते हैं तो चैनल को जरूर सब्सक्राइब कर लेना एंड बेल आइकन को जरूर दबा लेना। ओके, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਅੱਜ ਜੋ ਆਪਾਂ ਦਸਤਾਰ ਦੀ ਵੀਡੀਓ ਲੈ ਕੇ ਆਏ ਜੀ, ਬੈਕ ਸਾਈਡ ਦਸਤਾਰ ਦਾ ਟਿਊਟੋਰੀਅਲ ਹੈ ਜਿਹੜਾ ਆਪਾਂ ਲੈ ਕੇ ਆਏ। ਸਭ ਤੋਂ ਪਹਿਲਾਂ ਆਪਾਂ ਨੇ ਬੈਕ ਸਾਈਡ ਤੋਂ ਜਦੋਂ ਵੀ ਆਪਾਂ ਪਹਿਲਾ ਲੜ ਲਾਵਾਂਗੇ ਤਾਂ ਉਹਨੂੰ ਆਪਾਂ ਗੱਠ ਤੋਂ ਉੱਪਰਲੀ ਸਾਈਡ ਰੱਖਦੇ ਹੋਏ ਸਿਰ ਦੇ ਉੱਪਰ ਕੱਪੜੇ ਨੂੰ ਹਲਕਾ ਹਲਕਾ ਖਿਲਾਰਨਾ। ਜੇਕਰ ਤੁਹਾਡੀ ਪੂਣੀ ਦਾ ਕੱਪੜਾ ਜਿਹੜਾ ਘੱਟ ਰਹਿੰਦਾ ਤਾਂ ਤੁਸੀਂ ਕੱਪੜੇ ਨੂੰ ਨਾ ਖਿਲਾਰਿਓ ਤੇ ਵੈਸੇ ਥੋੜਾ ਥੋੜਾ ਖਿਲਾਰ ਲਿਓ। ਉਸ ਤੋਂ ਬਾਅਦ ਪਹਿਲਾ ਲੜ ਲਾਉਣ ਤੋਂ ਬਾਅਦ ਆਪਾਂ ਜਦੋਂ ਵੀ ਬੈਕ ਸਾਈਡ ਵੱਲ ਨੂੰ ਆ ਗਏ ਤਾਂ ਕੱਪੜੇ ਨੂੰ ਪੂਰੀ ਚੰਗੀ ਤਰ੍ਹਾਂ ਖੋਲ੍ਹਣਾ ਅਤੇ ਬੈਕ ਸਾਈਡ ਤੋਂ ਵੀ ਅੱਧਾ ਕੰਨ ਲੁਕਣਾ ਚਾਹੀਦਾ। ਜਿਵੇਂ ਕਿ ਤੁਸੀਂ ਦੇਖ ਰਹੇ ਹੋ ਇੱਦਾਂ, ਅਤੇ ਪਿੰਚ ਕਰਨ ਦਾ ਤਰੀਕਾ ਜਿਹੜਾ ਉਹ ਤੁਸੀਂ ਦੇਖ ਰਹੇ ਹੋ ਇੱਦਾਂ। ਆਪਾਂ ਕੱਪੜੇ ਨੂੰ ਪਹਿਲਾਂ ਆਪਣੇ ਦੂਸਰੀ ਸਾਈਡ ਵੱਲ ਨੂੰ ਲੈ ਕੇ ਜਾਣਾ। ਉਸ ਤੋਂ ਬਾਅਦ ਜਿਵੇਂ ਕਿ ਤੁਸੀਂ ਦੇਖ ਰਹੇ ਹੋ ਹਲਕਾ ਜਿਹਾ ਆਪਾਂ ਨੇ ਕੱਪੜੇ ਨੂੰ ਨੀਚੇ ਵੱਲ ਨੂੰ ਫੋਲਡ ਕਰਨਾ। ਕੱਪੜੇ ਨੂੰ ਫੋਲਡ ਕਰਨ ਦਾ ਤਰੀਕਾ ਜਿਹੜਾ ਤੁਸੀਂ ਦੇਖ ਰਹੇ ਹੋ, ਪੂਣੀ ਨੂੰ ਆਪਾਂ ਚੰਗੀ ਤਰ੍ਹਾਂ ਪਿੱਛੇ ਵੱਲ ਤੋਂ ਅੱਗੇ ਵੱਲ ਨੂੰ ਲੈ ਕੇ ਆਉਣਾ। ਉਸ ਤੋਂ ਬਾਅਦ ਹਲਕਾ ਜਿਹਾ ਟੱਚ ਕਰਨਾ ਅਤੇ ਕੱਪੜੇ ਨੂੰ ਉੱਪਰ ਵੱਲ ਨੂੰ ਖੋਲ੍ਹਦੇ ਹੋਏ ਅਤੇ ਫਿਰ ਥੱਲੇ ਨੂੰ ਦਬਾਉਣਾ। ਅਤੇ ਕੱਪੜੇ ਦਾ ਪਿੰਚ ਹੈ ਜਿਹੜਾ ਆਪਾਂ ਬਿਲਕੁਲ ਗੱਠ ਦੀ ਸੇਧ ਨੂੰ ਨਹੀਂ ਕਰਨਾ, ਉਹਨੂੰ ਥੋੜ੍ਹਾ ਜਿਹਾ ਥੱਲੇ ਵੱਲ ਨੂੰ ਕਰਨਾ ਕੰਨ ਵਾਲੀ ਸਾਈਡ ਵੱਲ ਨੂੰ। ਅਤੇ ਫਿਰ ਆਪਾਂ ਨੇ ਉੱਪਰੋਂ ਕੱਪੜੇ ਨੂੰ ਖੋਲ੍ਹਣਾ। ਜਿਵੇਂ ਕਿ ਤੁਸੀਂ ਦੇਖ ਰਹੇ ਹੋ ਇੱਧਰ ਕੱਪੜੇ ਨੂੰ ਖਿੱਚਣਾ ਤਾਂ ਕਿ ਉੱਪਰੋਂ ਲੜ ਹੈ ਜਿਹੜਾ ਆਪਣਾ ਵਧੀਆ ਸਫਾਈ ਵਿੱਚ ਆ ਸਕੇ। ਫਿਰ ਇੱਕ ਵਾਰ ਹੱਥ ਉੱਪਰ ਜ਼ਰੂਰ ਮਾਰਨਾ ਜਿਵੇਂ ਕਿ ਤੁਸੀਂ ਦੇਖ ਰਹੇ ਹੋ ਇੱਦਾਂ, ਤਾਂ ਕਿ ਆਪਣਾ ਪੇਚ ਹੈ ਜਿਹੜਾ ਉੱਪਰਲਾ ਵਧੀਆ 3D ਬਣ ਸਕੇ, ਮੋਟਾ ਪੇਚ ਹੈ ਜਿਹੜਾ ਹੋ ਸਕੇ। ਅਤੇ ਇੱਦਾਂ ਆਪਾਂ ਨੇ ਲੜ ਹੈ ਜਿਹੜਾ ਲਾਉਣਾ। ਹੁਣ ਤੁਸੀਂ ਲੜ ਦਾ ਦੇਖ ਸਕਦੇ ਹੋ ਜੀ, ਆਪਣੀ ਗੱਠ ਦੇ ਬਿਲਕੁਲ ਬਰਾਬਰ ਹੈ ਜਿਹੜਾ ਆਪਣਾ ਲੜ ਆ ਚੁੱਕਿਆ। ਅਤੇ ਹੁਣ ਆਪਾਂ ਨੇ ਅੱਗੋਂ ਬੱਟ ਹੈ ਜਿਹੜੇ ਪਾਉਣ ਤੋਂ ਬਾਅਦ ਫਿਰ ਆਪਾਂ ਜਿਹੜੇ ਬੈਕ ਸਾਈਡ ਵੱਲ ਨੂੰ ਲੜ ਨੂੰ ਲੈ ਕੇ ਆਵਾਂਗੇ। ਅਤੇ ਨਾਲ ਦੀ ਨਾਲ ਤੁਸੀਂ ਬੈਕ ਸਾਈਡ 'ਤੇ ਕੱਪੜਾ ਵੀ ਪਾ ਸਕਦੇ ਹੋ। ਕਈ ਵਾਰ ਕੀ ਹੁੰਦਾ ਬੈਕ ਸਾਈਡ ਵਾਲਾ ਟਿਊਟੋਰੀਅਲ ਹੈ ਜਿਹੜਾ, ਮਤਲਬ ਕਿ ਬੈਕ ਸਾਈਡ ਵਾਲੀ ਸ਼ੇਪ ਹੈ ਜਿਹੜੀ ਉੱਧਰ ਵੀ ਕੱਪੜਾ ਪੈ ਸਕਦਾ, ਪਰ ਉਹਦੀ ਵੀਡੀਓ ਆਪਾਂ ਨਹੀਂ ਲੈ ਕੇ ਆਏ ਕਿਉਂਕਿ ਇਹਦੇ ਵਿੱਚ ਪਹਿਲਾਂ ਤੋਂ ਕੱਪੜਾ ਪਾਇਆ ਗਿਆ। ਅਤੇ ਬੱਟ ਬੈਕ ਸਾਈਡ ਤੱਕ ਤੁਸੀਂ ਦੇਖ ਕੇ ਸ਼ੀਸ਼ੇ ਦੇ ਵਿੱਚ ਪਾ ਸਕਦੇ ਹੋ। ਜਿਵੇਂ ਕਿ ਤੁਸੀਂ ਦੇਖ ਰਹੇ ਹੋ ਇੱਦਾਂ ਆਪਾਂ ਨੇ ਬੈਕ ਸਾਈਡ ਤੱਕ ਪੂਰੇ ਚੰਗੀ ਤਰ੍ਹਾਂ ਬੱਟ ਹੈ ਜਿਹੜੇ ਪਾ ਲੈਣੇ। ਫਿਰ ਵੀ ਥੋੜ੍ਹੇ ਮੋਟੇ ਬੱਟ ਨੇ ਜਿਹੜੇ ਕਈ ਵਾਰ ਆਪਣੇ ਤੋਂ ਕੱਪੜਾ ਜਿਹੜਾ ਬਾਹਰ ਰਹਿ ਜਾਂਦਾ, ਉਹ ਵੀ ਤੁਹਾਨੂੰ ਤਰੀਕਾ ਦੱਸਦੇ ਹਾਂ। ਇੱਦਾਂ ਆਪਾਂ ਕੱਪੜੇ ਨੂੰ ਸਿੰਪਲ ਮੋੜਨਾ। ਫਿਰ ਕੀ ਹੁੰਦਾ ਆਪਾਂ ਉੱਪਰੋਂ ਤਾਂ ਕੱਪੜੇ ਨੂੰ ਮੋੜ ਲੈਂਦੇ ਹਾਂ, ਲੇਕਿਨ ਥੱਲੇ ਤੋਂ ਕੱਪੜਾ ਜਿਹੜਾ ਨਹੀਂ ਮੋੜਦੇ। ਜਿਵੇਂ ਕਿ ਤੁਸੀਂ ਦੇਖ ਰਹੇ ਹੋ ਥੱਲੋਂ ਆਪਾਂ ਨੇ ਕੱਪੜਾ ਐਵੇਂ ਰੱਖਤਾ ਤਾਂ ਉਹ ਕੀ ਹੁੰਦਾ ਕਿ ਆਪਣਾ ਥੱਲੋਂ ਕੱਪੜਾ ਜਿਹੜਾ ਖੁੱਲ੍ਹ ਜਾਂਦਾ। ਜਿਵੇਂ ਕਿ ਹੁਣ ਆਪਾਂ ਕੱਪੜੇ ਨੂੰ ਖਿੱਚਾਂਗੇ ਤਾਂ ਪਿੱਛੋਂ ਬੈਕ ਸਾਈਡ ਤੋਂ ਦੇਖੋ ਤੁਸੀਂ ਕੱਪੜਾ ਜਿਹੜਾ ਥੱਲੇ ਵੱਲ ਨੂੰ ਆ ਰਿਹਾ। ਇੱਦਾਂ ਆਪਾਂ ਨੇ ਨਹੀਂ ਕਰਨਾ। ਇਸ ਤਰ੍ਹਾਂ ਆਪਾਂ ਲੜ ਨੂੰ ਦੂਰੀ ਵਾਰ ਫਿਰ ਉਖਾੜ ਕੇ ਜਿਹੜਾ ਲਾਵਾਂਗੇ। ਜਿਵੇਂ ਤੁਸੀਂ ਦੇਖ ਰਹੇ ਹੋ ਇੱਦਾਂ ਆਪਾਂ ਕੱਪੜੇ ਨੂੰ ਖਿੱਚਿਆ ਤਾਂ ਹੁਣ ਪਿੱਛੋਂ ਸਾਰਾ ਕੱਪੜਾ ਜਿਹੜਾ ਢਿੱਲਾ ਹੋ ਚੁੱਕਿਆ। ਹੁਣ ਆਪਾਂ ਇੱਦਾਂ ਨਹੀਂ ਕਰਾਂਗੇ ਤਾਂ ਤੁਸੀਂ ਦੂਰੀ ਵਾਰ ਫਿਰ ਕੀ ਕਰਨਾ, ਲੜ ਨੂੰ ਚੁੱਕਣਾ ਅਤੇ ਇਹ ਕੱਪੜੇ ਨੂੰ ਅੰਦਰ ਵੱਲ ਨੂੰ ਫੋਲਡ ਕਰਨਾ। ਜਿਹੜੀ ਜਗ੍ਹਾ 'ਤੇ ਆਪਾਂ ਪਿੰਚ ਕੀਤਾ ਉਸ ਜਗ੍ਹਾ ਤੋਂ ਆਪਾਂ ਨੇ ਦੂਰੀ ਵਾਰ ਚੁੱਕ ਕੇ ਜਿਹੜਾ ਕੱਪੜੇ ਨੂੰ ਫਿਰ ਲਾਉਣਾ। ਜਿਵੇਂ ਕਿ ਤੁਸੀਂ ਦੇਖ ਰਹੇ ਹੋ ਇੱਦਾਂ ਆਪਾਂ ਕੱਪੜੇ ਨੂੰ ਚੱਕਣਾ ਅਤੇ ਫਿਰ ਕੱਪੜੇ ਨੂੰ ਹਲਕਾ ਜਿਹਾ ਅੰਦਰ ਨੂੰ ਪ੍ਰੈਸ ਕਰਨਾ। ਜਿਵੇਂ ਕਿ ਤੁਸੀਂ ਦੇਖ ਰਹੇ ਹੋ ਇੱਦਾਂ, ਅਤੇ ਉੱਪਰਲੇ ਕੱਪੜੇ ਨੂੰ ਨੀਚੇ ਵੱਲ ਨੂੰ ਖਿੱਚਦੇ ਹੋਏ ਹਲਕਾ ਜਿਹਾ ਉੱਥੇ ਚੁੰਝ ਹੈ ਜਿਹੜੀ ਕੱਪੜੇ ਦੀ ਬਣਾ ਦੇਣੀ ਹੈ। ਜਿਵੇਂ ਕਿ ਤੁਸੀਂ ਦੇਖ ਰਹੇ ਹੋ ਇੱਦਾਂ, ਫਿਰ ਆਪਾਂ ਨੇ ਫਿਰ ਉਸੇ ਜਗ੍ਹਾ 'ਤੇ ਲੜ ਹੈ ਜਿਹੜਾ ਲਾਉਣਾ। ਹੁਣ ਲੜ ਬਾਹਰ ਤਾਂ ਕੱਪੜਾ ਵੀ ਹੁਣ ਵੀ ਹੈ, ਪਰ ਬਟ ਇੱਕ ਗੱਲ ਹੋਰ ਹੈ, ਜਦੋਂ ਆਪਾਂ ਨਾਲ ਦੀ ਨਾਲ ਕੱਪੜੇ ਨੂੰ ਅੰਦਰ ਕਰਤਾ ਉਸ ਤੋਂ ਬਾਅਦ ਕੱਪੜਾ ਅੰਦਰ ਨੂੰ ਬਾਹਰ ਨਹੀਂ ਆਊਗਾ। ਜਿਵੇਂ ਕਿ ਤੁਸੀਂ ਦੇਖ ਰਹੇ ਹੋ ਇੱਦਾਂ ਹੁਣ ਇਹ ਜੈਨੂਅਨ ਹੈ ਜਿਹੜੀ ਸਪੇਸ ਬਣ ਚੁੱਕੀ ਹੈ। ਇੱਦਾਂ ਆਪਾਂ ਨੇ ਲਾੜਾ ਜਿਹੜਾ ਦੇਖ ਰਹੇ ਹੋ ਤੀਸਰਾ ਲਾੜਾ ਜਿਹੜਾ ਬੈਕ ਸਾਈਡ ਵੱਲ ਨੂੰ ਆਪਾਂ ਲੈ ਕੇ ਆਵਾਂਗੇ। ਇਸ ਦੇ ਆਪਾਂ ਨੇ ਸਭ ਤੋਂ ਪਹਿਲਾਂ ਆਪਾਂ ਜਿਹੜੇ ਬੱਟ ਹੈ ਜਿਹੜੇ ਉਹ ਉਸੇ ਤਰੀਕੇ ਦੇ ਨਾਲ ਪਾਉਂਦੇ ਰਹੋ ਜਿੱਦਾਂ ਤੁਸੀਂ ਪਾ ਰਹੇ ਹੋ। ਆਪਾਂ ਬੱਟਾਂ ਦੇ ਰਿਲੇਟਡ ਕੋਈ ਵੀ ਵੀਡੀਓ ਇਹ ਨਹੀਂ ਲੈ ਕੇ ਆਏ, ਬਸ ਬੈਕ ਸਾਈਡ ਟਿਊਟੋਰੀਅਲ ਹੈ ਜਿਹੜਾ ਤੁਹਾਡੇ ਲਈ ਲੈ ਕੇ ਆਏ ਹਾਂ। ਅਤੇ ਇੱਦਾਂ ਜਿਵੇਂ ਕਿ ਤੁਸੀਂ ਦੇਖ ਰਹੇ ਹੋ ਆਪਾਂ ਨੇ ਸੱਜੀ ਸਾਈਡ ਜਿੱਧਰ ਆਪਣੇ ਪੇਚ ਹੁੰਦੇ ਨੇ, ਬੱਟ ਹੁੰਦੇ ਨੇ, ਉੱਧਰਲੀ ਸਾਈਡ ਤੋਂ ਆਪਾਂ ਕੱਪੜੇ 'ਤੇ ਹੱਥ ਜ਼ਰੂਰ ਮਾਰਦੇ ਜਾਣਾ ਤਾਂ ਕਿ ਇੱਧਰੋਂ ਸ਼ੇਪ ਵਧੀਆ ਆ ਸਕੇ। ਅਤੇ ਬੱਟਾਂ ਨੂੰ ਆਪਾਂ ਨੇ ਐਂਡ ਤੱਕ ਜ਼ਰੂਰ ਖਿੱਚਣਾ ਤਾਂ ਕਿ ਪਿੱਛੋਂ ਕੋਈ ਵੀ ਬੱਟ ਆਪਣਾ ਕਲੀਅਰ, ਮਤਲਬ ਕਿ ਬੱਟ ਹੈ ਜਿਹੜੇ ਨਾ ਫੋਲਡ ਹੋਣ ਅਤੇ ਢਹਿਣ ਨਾ ਬੱਟ, ਤਾਂ ਕਰਕੇ ਆਪਾਂ ਨੇ ਚੰਗੀ ਤਰ੍ਹਾਂ ਖਿੱਚਣਾ। ਕੱਪੜੇ ਨੂੰ ਖਿੱਚਣ ਵੇਲੇ ਆਪਾਂ ਉਸ ਜਗ੍ਹਾ 'ਤੇ ਇਸ ਤਰ੍ਹਾਂ ਆਪਾਂ ਨੇ ਉਂਗਲਾਂ ਪਾ ਲੈਣੀਆਂ ਅਤੇ ਥੱਲੋਂ ਵੀ ਅੰਗੂਠਾ ਰੱਖ ਲੈਣਾ ਤਾਂ ਕਿ ਪਿੱਛੋਂ ਤੋਂ ਲੈ ਕੇ ਅੱਗੇ ਤੱਕ ਆਪਣੇ ਬੱਟ ਹੈ ਜਿਹੜੇ ਨਾ ਢਹਿਣ। ਕੱਪੜਾ ਤਾਂ ਜ਼ਰੂਰ ਢਿੱਲਾ ਹੋ ਜਾਂਦਾ ਜਦੋਂ ਵੀ ਆਪਾਂ ਪੂਣੀ ਸੈੱਟ ਕਰਦੇ ਹਾਂ, ਅੱਗੋਂ ਲੜ ਲਾਉਣੇ ਆ ਤਾਂ ਕੱਪੜਾ ਜਿਵੇਂ ਕਿ ਤੁਸੀਂ ਦੇਖ ਰਹੇ ਹੋ ਇੱਦਾਂ ਆਪਣਾ ਕੱਪੜਾ ਉਸ ਜਗ੍ਹਾ ਤੋਂ ਢਿੱਲਾ ਹੋ ਰਿਹਾ। ਬਟ ਉਸ ਜਗ੍ਹਾ ਤੋਂ ਕੱਪੜਾ ਢਿੱਲਾ ਹੋਣ ਦਾ ਕਾਰਨ ਇਹੀ ਹੈ ਤਾਂ ਕਿ ਆਪਾਂ ਅੰਦਰ ਅੰਗੂਠੇ ਨਾਲ ਜਿਹੜਾ ਕੱਪੜੇ ਨੂੰ ਥੱਲੋਂ ਉੱਪਰ ਵੱਲ ਨੂੰ ਨਹੀਂ ਪਾਉਂਦੇ, ਜਿਹਦੇ ਕਾਰਨ ਕਿ ਆਪਣਾ ਪਿੱਛੋਂ ਪੱਗ ਢਿੱਲੀ ਹੋ ਜਾਂਦੀ ਹੈ ਅਤੇ ਬੱਟ ਵੀ ਜਿਹੜੇ ਬਾਹਰ ਨੂੰ ਆ ਜਾਂਦੇ ਨੇ, ਢਿੱਲੇ ਹੋ ਜਾਂਦੇ ਨੇ ਅਤੇ ਦਸਤਾਰ ਦੀ ਬੈਕ ਸਾਈਡ ਤੋਂ ਸ਼ੇਪ ਹੈ ਜਿਹੜੀ ਹੋਰ ਹੀ ਬਣ ਜਾਂਦੀ ਹੈ। ਤਾਂ ਇਸ ਜਗ੍ਹਾ ਤੁਸੀਂ ਇਸੇ ਤਰ੍ਹਾਂ ਪਿੰਚ ਹੈ ਜਿਹੜਾ ਕੱਪੜੇ ਨੂੰ ਕਰਨਾ, ਹਲਕਾ ਹਲਕਾ ਪ੍ਰੈਸ ਕਰਨਾ ਕੱਪੜੇ ਨੂੰ। ਅਤੇ ਉਸ ਤੋਂ ਬਾਅਦ ਅੱਗੋਂ ਜਿੰਨੀ ਤੁਸੀਂ ਦਸਤਾਰ ਨੂੰ ਉੱਚੀ ਬੰਨੋਗੇ ਤਾਂ ਉਨੀ ਤੁਹਾਡੀ ਬੈਕ ਸਾਈਡ ਵਾਲੀ ਦਸਤਾਰ ਦੀ ਸ਼ੇਪ ਹੈ ਜਿਹੜੀ ਵਧੀਆ ਆਊਗੀ। ਜਿਵੇਂ ਤੁਸੀਂ ਦੇਖ ਰਹੇ ਹੋ ਇੱਦਾਂ ਆਪਾਂ ਨੂੰ ਅੱਗੋਂ ਚੁੰਝ ਹੈ ਜਿਹੜੀ ਉਹ ਦਿਖੂਗੀ ਅਤੇ ਟਰਾਇੰਗਲ ਸ਼ੇਪ ਜਿਹੜੀ ਬਣੂਗੀ ਜਿੱਦਾਂ ਤੁਸੀਂ ਚਾਹ ਰਹੇ ਹੋ ਉੱਦਾਂ ਦੀ ਸ਼ੇਪ ਬਣਾਉਣ ਲਈ ਆਪਾਂ ਨੂੰ ਦਸਤਾਰ ਹੈ ਜਿਹੜੀ ਅੱਗੋਂ ਉੱਪਰ ਬੰਨਣੀ ਪਊਗੀ, ਜ਼ਿਆਦਾ ਆਪਣੇ ਮੱਥੇ ਤੋਂ ਉੱਪਰ ਹੋਣੀ ਚਾਹੀਦੀ ਹੈ। ਬਾਕੀ ਤੁਸੀਂ ਦੇਖ ਰਹੇ ਹੋ ਆਪਣੇ ਫੇਸ ਦੇ ਹਿਸਾਬ ਨਾਲ ਦਸਤਾਰ ਹੈ ਜਿਹੜੀ ਸਜਾ ਸਕਦੇ ਹੋ।
ਬਾਈ ਇੱਕ ਗੱਲ ਹੋਰ ਧਿਆਨ ਰੱਖਿਓ, ਜਦੋਂ ਵੀ ਤੁਸੀਂ ਦਸਤਾਰ ਸਜਾਓਗੇ ਤਾਂ ਉੱਪਰਲੀਆਂ ਟਰਨਾਂ ਦੇ ਉੱਪਰ ਹੱਥ ਇੱਕ ਵਾਰ ਜ਼ਰੂਰ ਮਾਰ ਦਿਓ ਤਾਂ ਕਿ ਆਪਣੇ ਉੱਪਰਲੇ ਪੇਚ ਨੇ ਜਿਹੜੇ ਮੋਟੇ ਹੋ ਸਕਣ। ਹੁਣ ਆਪਾਂ ਚੌਥੇ ਲੜ 'ਤੇ ਆ ਚੁੱਕੇ ਹਾਂ। ਜਿਵੇਂ ਕਿ ਤੁਸੀਂ ਦੇਖ ਰਹੇ ਹੋ ਇੱਦਾਂ ਤਰੀਕੇ ਦੇ ਨਾਲ ਆਪਾਂ ਨੇ ਉੱਪਰ ਹੱਥ ਇਸ 'ਤੇ ਵੀ ਮਾਰਨਾ। ਉੱਪਰ ਹੱਥ ਜਿਵੇਂ ਕਿ ਤੁਸੀਂ ਦੇਖ ਰਹੇ ਹੋ ਇੱਦਾਂ ਆਪਾਂ ਕੱਪੜੇ ਨੂੰ ਪਹਿਲਾਂ ਚੰਗੀ ਤਰ੍ਹਾਂ ਖਿੱਚਣਾ, ਫਿਰ ਉੱਪਰ ਇੱਕ ਵਾਰ ਹੱਥ ਮਾਰਨਾ ਅਤੇ ਹਲਕਾ ਜਿਹਾ ਕੱਪੜੇ ਨੂੰ ਨੀਚੇ ਵੱਲ ਨੂੰ ਖਿੱਚਣਾ, ਜਿਹੜਾ ਕੱਪੜਾ ਆਪਣਾ ਜ਼ਿਆਦਾ ਹੋ ਜਾਂਦਾ। ਫਿਰ ਇੱਕ ਜਗ੍ਹਾ ਤੋਂ ਆਪਾਂ ਨੇ ਉਸ ਤੋਂ ਫੋਲਡ ਹੈ ਜਿਹੜਾ ਨੀਚੇ ਵੱਲ ਨੂੰ ਕਰਨਾ ਹੈ। ਜਿਵੇਂ ਕਿ ਤੁਸੀਂ ਦੇਖ ਰਹੇ ਹੋ ਹਲਕਾ ਜਿਹਾ ਪਿੰਚ ਕਰਨਾ ਆਪਾਂ ਨੂੰ ਪਤਾ ਨਹੀਂ ਲੱਗਣ ਦੇਣਾ ਵੀ ਕੱਪੜੇ ਨੂੰ ਪਿੰਚ ਕੀਤਾ। ਆਪਾਂ ਉਸੇ ਜਗ੍ਹਾ 'ਤੇ ਕੱਪੜੇ ਨੂੰ ਗਲਾਈ ਦੀ ਸ਼ੇਪ ਦੇ ਵਿੱਚ ਮੋੜ ਦੇਣਾ ਤਾਂ ਕਿ ਆਪਣਾ ਕੱਪੜਾ ਜਿਹੜਾ ਨਾਲ ਦੀ ਨਾਲ ਅੱਗੇ ਨੂੰ ਮੁੜ ਸਕੇ। ਹੁਣ ਅੱਗੋਂ ਆਪਾਂ ਦਸਤਾਰ ਦੀ ਥੋੜ੍ਹੀ ਜਿਹੀ ਸਫਾਈ ਕਰ ਲੈਂਦੇ ਹਾਂ, ਉਸ ਤੋਂ ਬਾਅਦ ਤੁਹਾਨੂੰ ਅੱਗੇ ਦਸਤਾਰ ਦਾ ਟਿਊਟੋਰੀਅਲ ਹੈ ਜਿਹੜਾ ਲੈ ਕੇ ਚੱਲਦੇ ਹਾਂ। ਬਾਕੀ ਮਾफ़ी ਚਾਹੁੰਦੇ ਹਾਂ ਵੀਰੇ, ਵੀਡੀਓ ਦੀ ਲੈਂਥ ਥੋੜ੍ਹੀ ਜਿਹੀ ਜ਼ਿਆਦਾ ਹੋ ਗਈ, ਤਾਂ ਫਿਰ ਵੀ ਤੁਸੀਂ ਐਂਡ ਤੱਕ ਵੀਡੀਓ ਨੂੰ ਦੇਖਦੇ ਰਹੋ। ਜਿਵੇਂ ਕਿ ਤੁਸੀਂ ਦੇਖ ਰਹੇ ਹੋ ਇੱਦਾਂ ਆਪਾਂ ਨੇ ਕੱਪੜੇ ਨੂੰ ਉੱਪਰੋਂ ਜ਼ਰੂਰ ਦੱਬਦੇ ਜਾਣਾ ਅਤੇ ਬੈਕ ਸਾਈਡ ਵੱਲ ਜਿਵੇਂ ਕਿ ਤੁਸੀਂ ਦੇਖ ਰਹੇ ਹੋ ਚੌਥਾ ਲੜ ਹੈ ਜਿਹੜਾ ਆਪਣਾ ਇੱਧਰਲੀ ਜਗ੍ਹਾ ਤੋਂ ਢਿੱਲਾ ਜਿਹੜਾ ਹੋ ਚੁੱਕਿਆ ਬੱਟਾਂ ਵਾਲੀ ਸਾਈਡ ਤੋਂ, ਤਾਂ ਇੱਧਰੋਂ ਕੀ ਕਰਨਾ ਤੁਸੀਂ ਨਾਲ ਦੀ ਨਾਲ ਬੱਟ ਨੂੰ ਉੱਪਰ ਚੁੱਕਦੇ ਜਾਣਾ। ਬੈਕ ਸਾਈਡ ਤੋਂ ਉੱਪਰ ਨੂੰ ਜ਼ਿਆਦਾ ਚੁੱਕੋਗੇ ਤਾਂ ਆਪਣੀ ਸਹੀ ਸ਼ੇਪ ਹੈ ਜਿਹੜੀ ਆਊਗੀ। ਜਿਵੇਂ ਕਿ ਤੁਸੀਂ ਦੇਖ ਰਹੇ ਹੋ ਇੱਦਾਂ ਆਪਾਂ ਨੇ ਕੱਪੜੇ ਨੂੰ ਅੰਦਰ ਖਿੱਚਣਾ ਅਤੇ ਫਿਰ ਅੰਗੂਠੇ ਨਾਲ ਬੱਟਾਂ ਨੂੰ ਅੰਦਰ ਨੂੰ ਫੋਲਡ ਕਰ ਦੇਣਾ। ਇਹ ਤਾਂ ਵੈਸੇ ਆਪਾਂ ਨੇ ਟੈਂਪਰੇਰੀ ਫੋਲਡ ਹੈ ਜਿਹੜਾ ਕਰਨਾ। ਉਸ ਤੋਂ ਬਾਅਦ ਆਪਾਂ ਨੂੰ ਅਲੱਗ ਤੋਂ ਥੋੜ੍ਹੀ ਵਾਰ ਦੂਰੀ ਵਾਰ ਜਿਹੜੇ ਬੱਟ ਨੇ ਜਿਹੜੇ ਪਾਣੇ ਪੈਣਗੇ। ਇਹ ਥੋੜ੍ਹਾ ਕੱਪੜਾ ਤਾਂ ਇੱਦਾਂ ਹੀ ਢਿੱਲਾ ਰਹਿ ਜਾਂਦਾ ਆਪਣੇ ਤੋਂ, ਅਤੇ ਇਹ ਕੱਪੜਾ ਜਿਹੜਾ ਟਾਈਟ ਹੈ ਜਿਹੜਾ ਅੰਮ੍ਰਿਤਸਰ ਸ਼ਾਹੀ ਦਸਤਾਰ ਦੇ ਵਿੱਚ ਤੁਸੀਂ ਕਰ ਸਕਦੇ ਹੋ। ਹੁਣ ਜਿਵੇਂ ਕਿ ਤੁਸੀਂ ਦੇਖ ਰਹੇ ਹੋ ਇੱਦਾਂ ਆਪਣੇ ਤੋਂ ਕੱਪੜਾ ਜਿਹੜਾ ਢਿੱਲਾ ਹੋ ਰਿਹਾ, ਤਾਂ ਇਹੀ ਕਾਰਨ ਹੁੰਦਾ ਕਿ ਆਪਾਂ ਕੱਪੜੇ ਦਾ ਸਹੀ ਫੋਲਡ ਹੈ ਜਿਹੜਾ ਨਹੀਂ ਕੀਤਾ। ਹੁਣ ਇੱਦਾਂ ਤੁਸੀਂ ਦੇਖ ਰਹੇ ਹੋ ਇਹ ਕੱਪੜਾ ਢਿੱਲਾ ਹੋ ਰਿਹਾ ਅਤੇ ਲਾਸਟ ਲੜ 'ਤੇ ਆ ਕੇ ਆਪਣੀ ਸਾਰੀ ਦਸਤਾਰ ਦੀ ਸ਼ੇਪ ਹੈ ਬੈਕ ਸਾਈਡ ਤੋਂ ਖ਼ਰਾਬ ਹੋ ਜਾਂਦੀ ਹੈ। ਹੁਣ ਆਪਾਂ ਨੇ ਇਹਨੂੰ ਚੰਗੀ ਤਰ੍ਹਾਂ ਫੋਲਡ ਕਰਨਾ। ਜਿਵੇਂ ਕਿ ਤੁਸੀਂ ਦੇਖ ਰਹੇ ਹੋ ਹੁਣ ਇਹ ਤੁਹਾਨੂੰ ਦਿਖ ਨਹੀਂ ਰਿਹਾ, ਬਟ ਸੌਰੀ ਮਾਫ਼ੀ ਚਾਹੁੰਦਾ। ਇਹ ਹੁਣ ਜਿਵੇਂ ਤੁਸੀਂ ਦੇਖ ਰਹੇ ਹੋ ਥੱਲੋਂ ਆਪਾਂ ਨੇ ਕੱਪੜੇ ਨੂੰ ਪੂਰੀ ਚੰਗੀ ਤਰ੍ਹਾਂ ਫੋਲਡ ਕਰਤਾ ਅਤੇ ਇੱਧਰਲਾ ਹੱਥ ਆਪਾਂ ਨੇ ਉੱਪਰ ਰੱਖਿਆ ਪੂਣੀ ਦੇ, ਅਤੇ ਨਾਲ ਦੀ ਨਾਲ ਕੱਪੜੇ ਦੀ ਸੇਧ ਹੈ ਜਿਹੜੀ ਆਪਾਂ ਅੱਗੇ ਵੱਲ ਨੂੰ ਲੈ ਚੁੱਕੇ ਹਾਂ। ਅਤੇ ਦਸਤਾਰ ਦੇ ਬੈਕ ਸਾਈਡ ਵਾਲੇ 4 ਪੇਚਾਂ ਦੀ ਸ਼ੇਪ ਹੈ ਜਿਹੜੀ ਤੁਸੀਂ ਦੇਖ ਰਹੇ ਹੋ ਵਧੀਆ ਬਣ ਚੁੱਕੀ ਹੈ। ਅਤੇ ਬਾਕੀ ਵੀਰੇ ਅੱਗੋਂ ਤੁਸੀਂ ਪੇਚ ਹੈ ਬੱਟ ਹੈ ਜਿਵੇਂ ਵੀ ਪਾ ਸਕਦੇ ਹੋ। ਅਤੇ ਬੈਕ ਸਾਈਡ ਤੋਂ ਕਿਤੋਂ ਵੀ ਤੁਹਾਨੂੰ ਹਜੇ ਵੀ ਸਮਝ ਨਾ ਲੱਗੀ ਹੋਏ ਤਾਂ ਤੁਸੀਂ ਥੱਲੇ ਨੰਬਰ 'ਤੇ ਕਾਲ ਕਰਕੇ ਪੁੱਛ ਸਕਦੇ ਹੋ, ਮੈਸੇਜ ਕਰਕੇ ਪੁੱਛ ਸਕਦੇ ਹੋ, ਅਤੇ ਆਪਣੇ ਇੰਸਟਾਗ੍ਰਾਮ 'ਤੇ ਫੋਲੋ ਕਰ ਸਕਦੇ ਹੋ, ਉਸ 'ਤੇ ਪੁੱਛ ਸਕਦੇ ਹੋ। ਅਤੇ ਅੱਗੋਂ ਸ਼ੇਪ ਜਿਵੇਂ ਕਿ ਤੁਸੀਂ ਦੇਖ ਰਹੇ ਹੋ ਉੱਪਰੋਂ ਆਪਣੀ ਸ਼ੇਪ ਦਸਤਾਰ ਦੀ ਉੱਪਰ ਨੂੰ ਚੁੱਕੀ ਹੋਈ ਹੈ ਜਿਹੜੀ, ਉਹ ਫੇਰ ਹੀ ਆਊਗੀ। ਜਿੰਨਾ ਚਿਰ ਤੁਸੀਂ ਅੱਗੋਂ ਦਸਤਾਰ ਉੱਪਰ ਨੂੰ ਚੱਕ ਕੇ ਨਹੀਂ ਬੰਨੋਗੇ ਤਾਂ ਇਹ ਸ਼ੇਪ ਤੁਹਾਡੀ ਨਹੀਂ ਆਊਗੀ। ਤਾਂ ਤੁਸੀਂ ਜ਼ਰੂਰ ਟਰਾਈ ਕਰੋ ਕਿ ਦਸਤਾਰ ਨੂੰ ਥੋੜ੍ਹੀ ਜਿਹੀ ਉੱਪਰ ਬੰਨੋ, ਬਟ ਜ਼ਿਆਦਾ ਉੱਪਰ ਵੀ ਨਾ ਬੰਨੋ ਕਿ ਤੁਹਾਡੀ ਜਿਹੜੀ ਦਸਤਾਰ ਆ ਉਹ ਬਹੁਤ ਹੀ ਜ਼ਿਆਦਾ ਉੱਪਰ ਹੋਵੇ ਅਤੇ ਤੁਹਾਡੇ ਫੇਸ ਦੇ ਹਿਸਾਬ ਨਾਲ ਵਧੀਆ ਨਾ ਲੱਗੇ। ਤਾਂ ਤੁਸੀਂ ਜ਼ਿਆਦਾ ਉੱਪਰ ਨੂੰ ਨਾ ਚੁੱਕਿਓ, ਦਸਤਾਰ ਆਪਣੇ ਫੇਸ ਦੇ ਹਿਸਾਬ ਨਾਲ ਉੱਪਰ ਚੁੱਕਿਓ। ਅਤੇ ਬੈਕ ਸਾਈਡ ਵਾਲੀ ਸ਼ੇਪ ਤੁਹਾਡੀ ਵੈਸੇ ਬਣ ਜਾਣੀ ਆ, ਅਤੇ ਥੋੜ੍ਹਾ ਉੱਪਰ ਕੱਪੜੇ ਨੂੰ ਚੁੱਕ ਲਿਆ ਕਰੋ ਅਤੇ ਸੈਮੀ ਸ਼ੇਪ ਦੇ ਵਿੱਚ ਇਹ ਸ਼ੇਪ ਤੁਹਾਨੂੰ ਵਧੀਆ ਮਿਲ ਜੂਗੀ। ਬਾਕੀ ਜਿਵੇਂ ਕਿ ਤੁਸੀਂ ਦੇਖ ਰਹੇ ਹੋ ਇੱਦਾਂ ਆਪਾਂ ਨੇ ਬੱਟ ਹੈ ਜਿਹੜੇ ਬੈਕ ਸਾਈਡ ਤੋਂ ਸ਼ੀਸ਼ੇ ਦੀ ਮਦਦ ਨਾਲ ਸੈੱਟ ਕਰ ਲਿਓ ਤੁਸੀਂ ਬਾਅਦ 'ਚ, ਅਤੇ ਜ਼ਿਆਦਾ ਆਪਾਂ ਬੱਟਾਂ ਦਾ ਧਿਆਨ ਨਹੀਂ ਦੇਵਾਂਗੇ, ਬੈਕ ਸਾਈਡ ਵੱਲ ਨੂੰ ਤੁਹਾਨੂੰ ਜ਼ਿਆਦਾ ਉਹ ਕਰਦੇ ਹਾਂ। ਬਟ ਆਪਾਂ ਸ਼ੀਸ਼ੇ ਨਾਲ ਬਾਅਦ 'ਚੋਂ ਵੀ ਪਾ ਸਕਦੇ ਹਾਂ। ਹੁਣ ਆਪਾਂ ਲਾਸਟ ਲੜ ਹੈ ਜਿਹੜਾ ਲਾਵਾਂਗੇ 5ਵਾਂ ਲੜ, ਜਿਵੇਂ ਤੁਸੀਂ ਦੇਖ ਰਹੇ ਹੋ ਬੈਕ ਸਾਈਡ ਵਾਲਾ 5ਵਾਂ ਅਤੇ ਅੱਗੇ ਵਾਲਾ 6ਵਾਂ ਲੜ ਲਾਵਾਂਗੇ। ਹੁਣ ਇਸ ਕੱਪੜੇ ਨੂੰ ਆਪਾਂ ਨੇ ਪਿੰਚ ਕਰਨਾ। ਜਿਵੇਂ ਕਿ ਤੁਸੀਂ ਦੇਖ ਰਹੇ ਹੋ ਇਹਨੂੰ ਆਪਾਂ ਗੁਲਾਈ ਦੀ ਸ਼ੇਪ ਦੇ ਵਿੱਚ ਦੇਣਾ। ਜਿਵੇਂ ਕਿ ਤੁਸੀਂ ਦੇਖ ਰਹੇ ਹੋ ਇੱਦਾਂ ਆਪਾਂ ਨੇ ਪੂਰਾ ਟ੍ਰਾਇੰਗਲ ਸ਼ੇਪ ਦੇ ਵਿੱਚ ਦੇ ਦੇਣਾ ਇਸ ਨੂੰ। ਜਿਵੇਂ ਕਿ ਤੁਸੀਂ ਦੇਖ ਰਹੇ ਹੋ ਇੱਦਾਂ ਕੱਪੜੇ ਨੂੰ ਖਿੱਚਣਾ, ਹਲਕਾ ਜਿਹਾ ਉੱਪਰੋਂ ਵਿੱਚੇ ਵੱਲ ਨੂੰ ਫੋਲਡ ਕਰਨਾ ਕੱਪੜੇ ਨੂੰ, ਅਤੇ ਉਸ ਜਗ੍ਹਾ 'ਤੇ ਆਪਾਂ ਨੇ ਚੁੰਝ ਹੈ ਜਿਹੜੀ ਬਣਾਉਣੀ ਹੈ ਪੂਰੀ ਚੰਗੀ ਤਰ੍ਹਾਂ। ਕਿਉਂਕਿ ਤੁਸੀਂ ਦੇਖ ਰਹੇ ਹੋ ਹੁਣ ਕੱਪੜਾ ਜਿਹੜਾ ਆਪਣਾ ਬਹੁਤ ਹੀ ਘੱਟ ਰਹਿ ਚੁੱਕਿਆ, ਤਾਂ ਕਰਕੇ ਇੱਥੇ ਆਪਾਂ ਨੇ ਇਸ ਜਗ੍ਹਾ ਨਾਲ ਐਵੇਂ ਦੀ ਚੁੰਝ ਹੈ ਜਿਹੜੀ ਬਣਾ ਦੇਣੀ ਹੈ। ਪੂਣੀ ਨੂੰ ਚੰਗੀ ਤਰ੍ਹਾਂ ਉੱਪਰ ਵੱਲ ਨੂੰ ਖੋਲ੍ਹਣਾ। ਜੇਕਰ ਤੁਹਾਡੇ ਲਈ ਕੱਪੜਾ ਜ਼ਿਆਦਾ ਰਹਿ ਜਾਂਦਾ ਤਾਂ ਤੁਹਾਨੂੰ ਇਹ ਰਿਕੁਐਸਟ ਕਰੂੰਗਾ ਮੈਂ, ਤੁਸੀਂ ਲਾਸਟ ਵਾਲਾ ਲੜ ਹੈ ਜਿਹੜਾ ਸਿੰਪਲ ਲਾਇਓ, ਸਾਫ਼ ਲਾਇਓ। ਬਾਕੀ ਤੁਹਾਡੀ ਇੱਛਾ ਵੀਰੇ, ਲੜ ਤਾਂ ਬੈਕ ਸਾਈਡ ਤੋਂ ਸਿੰਪਲ ਦਾ ਵੀ ਉੱਦਾਂ ਹੀ ਲੱਗਣਾ ਅਤੇ ਪੇਚਾਂ ਵਾਲੇ ਦਾ ਵੀ ਉੱਦਾਂ ਹੀ ਲੱਗਣਾ, ਅਤੇ ਫਿਰ ਵੀ ਇਹ ਲੜ ਲਾਸਟ ਹੈ ਜਿਹੜਾ ਇਹ ਸਫਾਈ ਨਾਲ ਸਾਫ਼ ਸੋਹਣਾ ਲੱਗੂਗਾ। ਜਿਵੇਂ ਕਿ ਤੁਸੀਂ ਦੇਖ ਰਹੇ ਹੋ ਇੱਦਾਂ, ਅਤੇ ਪੂਰੀ ਚੰਗੀ ਤਰ੍ਹਾਂ ਆਪਾਂ ਨੇ ਲੜ ਨੂੰ ਇਸ ਨੂੰ ਖੋਲ੍ਹਣਾ। ਅਤੇ ਥੋੜ੍ਹੇ ਮੋਟੇ ਬੱਟ ਇਹਦੇ ਵਿੱਚ ਜ਼ਰੂਰ ਪੈ ਜਾਂਦੇ ਆ, ਪੂਣੀ ਦੇ ਕੱਪੜੇ ਘੱਟ ਰਹਿ ਜਾਂਦਾ ਤਾਂ ਕਰਕੇ ਇਹਦੇ ਵਿੱਚ ਥੋੜ੍ਹਾ ਜਿਹਾ ਬੱਟ ਹੈ ਜਿਹੜਾ ਜ਼ਰੂਰ ਪੈ ਰਿਹਾ। ਅਤੇ ਮਾਫ਼ੀ ਚਾਹੁੰਦਾ ਇਹ ਕਲੀਅਰ ਨਹੀਂ ਹੋ ਸਕੇਗਾ ਕਿਉਂਕਿ ਕੱਪੜਾ ਬਹੁਤ ਘੱਟ ਹੈ। ਹੁਣ ਆਪਾਂ ਨੇ ਦਸਤਾਰ ਦੇ ਲਾਸਟ ਲੜ ਹੈ, ਹੁਣ ਅੱਗੋਂ ਉੱਪਰਲਾ 6ਵਾਂ ਲੜ ਹੈ ਜਿਹੜਾ ਉਹ ਤੁਸੀਂ ਦੇਖ ਰਹੇ ਹੋ। ਹੁਣ ਉਹ ਲੜ ਹੈ ਜਿਹੜਾ ਜਦੋਂ ਵੀ ਆਪਾਂ ਉੱਪਰ ਰੱਖਾਂਗੇ ਸਾਰੀ ਦਸਤਾਰ ਸਜਾਉਣ ਤੋਂ ਬਾਅਦ, ਤਾਂ ਉਸ ਲੜ 'ਤੇ ਡਿਪੈਂਡ ਕਰਦਾ ਕਿ ਆਪਣੀ ਸਾਰੀ ਦਸਤਾਰ ਦੀ ਸ਼ੇਪ ਹੈ ਜਿਹੜੀ ਪੂਰੀ ਸੋਹਣੀ ਬਣਾਏ ਬੈਕ ਸਾਈਡ ਤੋਂ। ਜਿਵੇਂ ਕਿ ਤੁਸੀਂ ਦੇਖ ਰਹੇ ਹੋ ਜੇ ਆਪਣਾ ਉੱਪਰੋਂ 6ਵਾਂ ਲੜ ਵਧੀਆ ਨਹੀਂ ਲੱਗਿਆ ਤਾਂ ਆਪਣੀ ਸਾਰੀ ਦਸਤਾਰ ਦੀ ਸ਼ੇਪ ਹੈ ਜਿਹੜੀ ਬੈਕ ਸਾਈਡ ਤੋਂ ਖਰਾਬ ਹੋ ਸਕਦੀ ਹੈ। ਜਿਵੇਂ ਕਿ ਤੁਸੀਂ ਦੇਖ ਰਹੇ ਹੋ ਹੁਣ ਆਪਾਂ ਕੱਪੜੇ ਨੂੰ ਉੱਪਰ ਤੋਂ ਉੱਪਰ ਲੜਾਂ ਦੇ ਉੱਪਰ ਰੱਖ ਰਹੇ ਹਾਂ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਇੱਦਾਂ। ਅਤੇ ਹੁਣ ਆਪਾਂ ਬੈਕ ਸਾਈਡ ਤੋਂ ਵੀ ਅੱਗੇ ਵੱਲ ਨੂੰ ਹੱਥ ਨਾਲ ਆਪਾਂ ਲੜ ਦੀ ਉੱਪਰੋਂ ਸਫਾਈ ਹੈ ਜਿਹੜੀ ਕਰ ਰਹੇ ਹਾਂ। ਇੱਦਾਂ ਤੁਸੀਂ ਦੇਖ ਰਹੇ ਹੋ ਦਸਤਾਰ ਦੀ ਸ਼ੇਪ ਆ ਹੁਣ ਆਪਣੀ ਵਧੀਆ ਟ੍ਰਾਇੰਗਲ ਸ਼ੇਪ ਦੇ ਵਿੱਚ ਆ ਰਹੀ ਹੈ, ਜਿੱਦਾਂ ਤੁਸੀਂ ਚਾਹ ਰਹੇ ਹੋ ਕਿ ਬੀ ਰਾਮਗੜੀਏ ਦੀ ਸ਼ੇਪ ਦਸਤਾਰ ਦੀ ਸ਼ੇਪ ਵਰਗੀ
ਆਪਣੀ ਬੈਕ ਸਾਈਡ ਦੀ ਸ਼ੇਪ ਥੋੜ੍ਹੀ ਮੋਟੀ ਉੱਦਾਂ ਦੀ ਲੱਗ ਰਹੀ ਹੈ, ਬਿਲਕੁਲ ਨਹੀਂ ਕਹਿ ਰਿਹਾ, ਤਾਂ ਉੱਦਾਂ ਦੀ ਵੀਰ ਕਈ ਕਹਿ ਰਹੇ ਨੇ ਕਿ ਸਜਾਉਣ ਦੀ ਕੋਸ਼ਿਸ਼ ਕਰੋ, ਤਾਂ ਉੱਦਾਂ ਦੀ ਸ਼ੇਪ ਬੈਕ ਸਾਈਡ ਵਾਲੀ ਆਪਾਂ ਜ਼ਰੂਰ ਤੁਹਾਡੇ ਲਈ ਜਲਦੀ ਹੀ ਲੈ ਕੇ ਆਵਾਂਗੇ। ਉਹਦੇ ਵਿੱਚ ਕੀ ਹੁੰਦਾ, ਆਪਣਾ ਦਸਤਾਰ ਦੇ ਵਿੱਚ ਸਾਈਡਾਂ ਤੋਂ ਥੋੜ੍ਹੀਆਂ ਹੋਰ ਫਾਰਮੈਲਿਟੀਆਂ ਨੇ ਜਿਹੜੀਆਂ ਪੂਰੀਆਂ ਕਰਨੀਆਂ ਪੈਂਦੀਆਂ। ਤੇ ਹੁਣ ਤੁਸੀਂ ਬੱਟ ਹੈ ਜਿਹੜੇ ਬੈਕ ਸਾਈਡ ਵੱਲ ਨੂੰ ਪੂਰੇ ਸੈੱਟ ਕਰਕੇ ਪਾ ਸਕਦੇ ਹੋ, ਤੇ ਸ਼ੀਸ਼ੇ ਦੀ ਮਦਦ ਲੈ ਸਕਦੇ ਹੋ ਤੁਸੀਂ, ਜਾਂ ਫੋਨ ਤੁਹਾਨੂੰ ਜੇਕਰ ਵਧੀਆ ਦਿੰਦਾ ਤਾਂ ਉਹ ਕਰ ਸਕਦੇ ਹੋ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਇੱਦਾਂ। ਤੇ ਬਾਕੀ ਵੀਰੇ ਬੱਟ ਤੁਸੀਂ ਆਪਣੇ ਹਿਸਾਬ ਦੇ ਨਾਲ ਪਾ ਸਕਦੇ ਹੋ, ਅੱਗੇ ਫੋਨ ਫੜ ਸਕਦੇ ਹੋ, ਜੇ ਸ਼ੀਸ਼ੇ ਨਾਲ ਅੱਗੋਂ ਬੱਟ ਹੈ ਜਿਹੜੇ ਕ੍ਰੀਏਟ ਕਰ ਸਕਦੇ ਹੋ। ਇਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਬਰੀਕ ਬੱਟ ਹੈ ਜਿਹੜੇ ਪਾ ਲੈਣੇ। ਬਰੀਕ ਬੱਟ ਨਹੀਂ ਪਾ ਰਿਹਾ, ਇਹ ਸਪੈਸ਼ਲੀ ਤੁਹਾਡੇ ਵਾਸਤੇ ਬੈਕ ਸਾਈਡ ਟਿਊਟੋਰੀਅਲ ਹੈ ਜਿਹੜਾ ਆਪਾਂ ਨੇ ਤਿਆਰ ਕੀਤਾ। ਤੇ ਕੋਈ ਵੀ ਵੀਰ ਐਵੇਂ ਨਾ ਕਵੇ ਕਿ ਤੁਹਾਡੇ ਤੋਂ ਬੱਟ ਨਹੀਂ ਪਏ, ਫਿਰ ਵੀ ਕੋਸ਼ਿਸ਼ ਕਰ ਰਹੇ ਹਾਂ ਕਿ ਬੱਟ ਵਧੀਆ ਪੈਣ। ਤੇ ਇਹ ਸਪੈਸ਼ਲੀ ਵੀਡੀਓ ਬੱਟਾਂ ਵਾਲੀ ਨਹੀਂ ਹੈਗੀ, ਆਪਾਂ ਸਪੈਸ਼ਲ ਬੈਕ ਸਾਈਡ ਵਾਲਾ ਟਿਊਟੋਰੀਅਲ ਹੈ ਜਿਹੜਾ ਤੁਹਾਡੇ ਲਈ ਲੈ ਕੇ ਆਏ, ਤੇ ਉਮੀਦ ਹੈ ਉਹੀ ਵੀਡੀਓ ਤੁਹਾਨੂੰ ਵਧੀਆ ਲੱਗੂ। ਤੇ ਫਿਰ ਵੀ ਆਪਾਂ ਕੋਸ਼ਿਸ਼ ਕਰ ਰਹੇ ਹਾਂ ਬੱਟ ਵਧੀਆ ਪੈਣਗੇ, ਤੇ ਬੈਕ ਸਾਈਡ ਵਾਲਾ ਟਿਊਟੋਰੀਅਲ ਹੈ ਜਿਹੜਾ ਤੁਹਾਨੂੰ ਉਹ ਵੀ ਵਧੀਆ ਮਿਲ ਸਕੇ। ਤੇ ਵੀਡੀਓ ਨੂੰ ਐਡ ਤੱਕ ਦੇਖਦੇ ਹੋ। ਹੁਣ ਜਿਵੇਂ ਕਿ ਤੁਸੀਂ ਦੇਖ ਰਹੇ ਹੋ ਇੱਧਰ ਆਪਣੇ ਜਿੱਥੇ ਆਪਾਂ ਕਲਗੀ ਲੜਾ ਜਿਹੜਾ ਲਗਾਉਣੇ ਆ, ਤਾਂ ਉਸ ਜਗ੍ਹਾ ਤੇ ਥੋੜ੍ਹਾ ਜਿਹਾ ਟੋਆ ਜਿਹੜਾ ਆਪਣੀ ਕੰਨ ਦੀ ਬੈਕ ਸਾਈਡ ਤੋਂ ਪੈ ਜਾਂਦਾ, ਤਾਂ ਉਸ ਜਗ੍ਹਾ ਤੇ ਆਪਾਂ ਤੁਸੀਂ ਦੇਖ ਰਹੇ ਹੋ ਇੱਦਾਂ ਟੋਆ ਥੋੜ੍ਹਾ ਜਿਹਾ ਪੈ ਜਾਂਦਾ। ਤਾਂ ਆਪਾਂ ਨੇ ਹਲਕਾ ਜਿਹਾ ਲਾਲ ਜਾਂ ਕੋਈ ਵੀ ਕੱਪੜਾ ਤੁਸੀਂ ਰੱਖ ਸਕਦੇ ਹੋ। ਇਹ ਕੱਪੜਾ ਥੋੜ੍ਹਾ ਜਿਹਾ ਜਿਵੇਂ ਕਿ ਮੈਂ ਤੁਹਾਨੂੰ ਰੰਗ ਤਾਂ ਕਰਕੇ ਦੱਸ ਰਿਹਾ ਸੀ ਤਾਂ ਕਿ ਉਹ ਕੱਪੜਾ ਤੁਹਾਨੂੰ ਦਿਖ ਸਕੇ, ਫੋਕਸ ਹੋ ਕਰ ਸਕੋ ਤੁਸੀਂ ਵੀਰੇ। ਤੇ ਇੱਦਾਂ ਆਪਾਂ ਨੇ ਹਲਕਾ ਜਿਹਾ ਕੱਪੜਾ ਉਸ ਲਾਸਟ ਲੜ ਨੂੰ ਚੁੱਕਣ ਤੋਂ ਬਾਅਦ ਹਲਕਾ ਜਿਹਾ ਉਹਦੇ ਵਿੱਚ ਜਿਹੜਾ ਆਪਾਂ ਅੰਦਰ ਨੂੰ ਫੋਲਡ ਕਰ ਦੇਣਾ ਕੱਪੜੇ ਨੂੰ। ਇੱਦਾਂ ਆਪਣਾ ਉਸ ਜਗ੍ਹਾ ਤੇ ਜਿਹੜਾ ਤੁਸੀਂ ਦੇਖ ਰਹੇ ਹੋ ਜਗ੍ਹਾ ਕੱਪੜੇ ਦੀ ਬਣ ਜੂਗੀ, ਤੇ ਡੂੰਘਾ ਜਿਹੜੀ ਉਹਦਾ ਟੋਆ ਹੈ ਉਹ ਭਰ ਜੂਗਾ। ਤੇ ਹੁਣ ਆਪਣਾ ਕਲਗੀ ਲੜ ਜਦੋਂ ਵੀ ਆਪਾਂ ਲਾਵਾਂਗੇ, ਲਾਸਟ ਲੜ ਲਾਵਾਂਗੇ, ਤਾਂ ਉਸ ਜਗ੍ਹਾ ਤੇ ਪੂਰੀ ਵਧੀਆ ਆਪਣੇ ਸ਼ੇਪ ਹੈ ਜਿਹੜੀ ਕੱਪੜੇ ਦੀ ਬਣ ਜੂਗੀ। ਬੈਕ ਸਾਈਡ ਤੋਂ ਕਲਗੀ ਲੜ ਲਾਉਣ ਵੇਲੇ ਤੁਸੀਂ ਜ਼ਿਆਦਾ ਇੱਕ ਗੱਲ ਹੋਰ ਧਿਆਨ ਰੱਖਿਓ, ਜ਼ਿਆਦਾ ਸਫਾਈ ਕਰਨ ਦੀ ਲੋੜ ਨਹੀਂ, ਕਿਉਂਕਿ ਇਹਦੇ ਵਿੱਚ ਬੱਟ ਥੋੜ੍ਹੇ ਮੋਟੇ ਪੈ ਜਾਂਦੇ ਨੇ। ਇਹ ਲਾਸਟ ਲੜ ਲਾਉਣ ਵੇਲੇ ਆਪਾਂ ਨੇ ਅੱਗੋਂ ਕੱਪੜੇ ਨੂੰ ਪੂਰੀ ਚੰਗੀ ਤਰ੍ਹਾਂ ਖੋਲ੍ਹਣੀ ਹੁੰਦੀ ਹੈ ਤੇ ਸਫਾਈ ਕਰਨੀ ਹੁੰਦੀ ਹੈ, ਤਾਂ ਕਰਕੇ ਇਹਦੇ ਵਿੱਚ ਥੋੜ੍ਹੇ ਬੱਟ ਨੇ ਜਿਹੜੇ ਜ਼ਰੂਰ ਪੈ ਜਾਂਦੇ ਨੇ। ਬਟ ਤੁਸੀਂ ਕੰਨ ਤੋਂ ਪਿੱਛੇ ਤੱਕ ਪੂਰਾ ਕੱਪੜੇ ਨੂੰ ਸਫਾਈ ਕਰਨੀ ਆ। ਉਸ ਤੋਂ ਬਾਅਦ ਜੇਕਰ ਬੱਟ ਪੈ ਜਾਣ ਤਾਂ ਕੋਈ ਚੱਕਰ ਨਹੀਂ, ਉਹ ਲੁੱਪੀ ਲੜ ਦੇ ਵਿੱਚ ਹੈ ਜਿਹੜੇ ਆਪਣੇ ਆ ਜਾਂਦੇ ਨੇ। ਤੇ ਕੱਪੜੇ ਨੂੰ ਪੂਰੀ ਚੰਗੀ ਤਰੀਕੇ ਦੇ ਨਾਲ ਲਾਉਣ ਤੋਂ ਬਾਅਦ ਬੈਕ ਸਾਈਡ ਵੱਲ ਤੁਸੀਂ ਦੇਖ ਸਕਦੇ ਹੋ ਆਪਣੀ ਦਸਤਾਰ ਦੀ ਸ਼ੇਪ ਵਧੀਆ ਆ ਰਹੀ ਹੈ। ਹੁਣ ਕਲਗੀ ਲੜ ਲਾਉਣ ਤੋਂ ਬਾਅਦ ਆਪਾਂ ਸਾਰਾ ਦਸਤਾਰ ਦੀ ਸ਼ੇਪ ਹੈ ਮਤਲਬ ਕਿ ਤੁਹਾਨੂੰ ਦਿਖਾਵਾਂਗੇ, ਤੇ ਸਿਰ ਜਿਹੜਾ ਆਪਾਂ ਕਵਰ ਕਰਾਂਗੇ ਜੀ। ਕਲਗੀ ਲੜ ਲਾਉਣ ਤੋਂ ਬਾਅਦ ਜਿਵੇਂ ਕਿ ਤੁਸੀਂ ਦੇਖ ਰਹੇ ਹੋ ਇੱਦਾਂ ਆਪਣੀ ਦਸਤਾਰ ਦੀ ਸ਼ੇਪ ਹੈ ਜਿਹੜੀ ਵਧੀਆ ਬੈਕ ਸਾਈਡ ਤੋਂ ਆ। ਕਿ ਉਮੀਦ ਕਰਦਾ ਵੀਰੇ ਤੁਹਾਨੂੰ ਅੱਗੋਂ ਵੀ ਸ਼ੇਪ ਵਧੀਆ ਲੱਗੀ ਹੋਣੀ। ਤੇ ਸਿਰ ਕਵਰ ਕਰਾਂਗੇ। ਹੁਣ ਆਪਾਂ ਸਿਰ ਕਵਰ ਕਰਨ ਵੇਲੇ ਇੱਕ ਗੱਲ ਹੋਰ ਧਿਆਨ ਰੱਖਿਓ, ਆਪਾਂ ਕੱਪੜੇ ਨੂੰ ਅੱਗੋਂ ਤੋਂ ਜ਼ਿਆਦਾ ਨਹੀਂ ਖਿੱਚਣਾ, ਕਿਉਂਕਿ ਪਹਿਲਾ ਲੜ ਰਿਸਕ ਸਕਦਾ। ਹੁਣ ਆਪਾਂ ਬੈਕ ਸਾਈਡ ਵੱਲ ਤੋਂ ਜਿੰਨਾ ਲੜ ਨੂੰ ਜ਼ਿਆਦਾ ਖਿੱਚਾਂਗੇ ਤਾਂ ਓਨਾ ਵਧੀਆ। ਤਾਂ ਕੱਪੜੇ ਨੂੰ ਪੂਰੀ ਚੰਗੀ ਤਰੀਕੇ ਦੇ ਨਾਲ ਖੋਲ੍ਹਣਾ, ਅਤੇ ਅੱਗੋਂ ਬੱਟ ਨੇ ਜਿਹੜੇ ਜਿਵੇਂ ਕਿ ਤੁਸੀਂ ਦੇਖ ਰਹੇ ਹੋ ਕਈ ਵਾਰ ਆਪਾਂ ਐਸੇ ਹੀ ਕੱਪੜੇ ਨੂੰ ਖੋਲ੍ਹ ਲੈਂਦੇ ਹਾਂ ਤੇ ਅੱਗੇ ਬੱਟ ਹੈ ਜਿਹੜਾ ਪੈ ਜਾਂਦਾ, ਤੇ ਉਹ ਅੱਗੋਂ ਆਪਾਂ ਨੂੰ ਬਹੁਤ ਹੀ ਬੁਰਾ ਲੱਗਦਾ। ਅੱਗੋਂ ਦਿਖਦਾ ਤੇ ਪਿੱਛੋਂ ਆਪਾਂ ਨੂੰ ਕੱਪੜਾ ਸਾਫ਼ ਦਿੰਦਾ। ਤੇ ਫਿਰ ਆਪਾਂ ਨੇ ਕੀ ਕਰਨਾ, ਕੱਪੜੇ ਨੂੰ ਚੰਗੀ ਤਰ੍ਹਾਂ ਖੋਲ੍ਹਣਾ, ਤੇ ਜਿਹੜਾ ਕੱਪੜੇ ਦੀ ਪੂਣੀ ਹੁੰਦੀ ਆ ਉਸ ਦੇ ਹਿਸਾਬ ਨਾਲ ਹੀ ਆਪਾਂ ਕੱਪੜੇ ਨੂੰ ਖੋਲਾਂਗੇ। ਵਿੱਚ ਹੱਥ ਪਾਉਣ ਤੋਂ ਬਾਅਦ ਨੀਚੇ ਵਾਲੇ ਕੱਪੜੇ ਨੂੰ ਵੀ ਨੀਚੇ ਵੱਲ ਨੂੰ ਖਿੱਚਾਂਗੇ, ਤੇ ਉੱਪਰਲੇ ਕੱਪੜੇ ਨੂੰ ਉੱਪਰ ਵੱਲ ਨੂੰ ਖਿੱਚਾਂਗੇ, ਤੇ ਦੋਨਾਂ ਸਾਈਡਾਂ ਤੇ ਪੇਚਾਂ ਦੇ ਵਿੱਚ ਆਪਾਂ ਜਿਹੜਾ ਕੱਪੜੇ ਨੂੰ ਫੋਲਡ ਕਰ ਦਾਂਗੇ। ਹੁਣ ਤੁਸੀਂ ਦੇਖ ਰਹੇ ਹੋ ਇੱਦਾਂ ਆਪਣੇ ਕੱਪੜਾ ਜਿਹੜਾ ਸਿਰ ਆਪਣਾ ਕਵਰ ਹੋ ਰਿਹਾ, ਤੇ ਕੱਪੜਾ ਵੀ ਜਿਹੜਾ ਸਾਰੇ ਸਿਰ ਤੇ ਉੱਪਰ ਆ ਰਿਹਾ। ਹੁਣ ਆਪਾਂ ਬਾਜ ਦੇ ਨਾਲ ਆਪਾਂ ਸਿਰ ਹੈ ਜਿਹੜਾ ਸਾਰਾ ਕਵਰ ਕਰ ਦਾਂਗੇ। ਜਿਵੇਂ ਤੁਸੀਂ ਦੇਖ ਰਹੇ ਹੋ ਇੱਦਾਂ ਬਾਜ ਦੀ ਸਹਾਇਤਾ ਦੇ ਨਾਲ ਸਿਰ ਹੈ ਜਿਹੜਾ ਕਵਰ ਤੁਸੀਂ ਕਰ ਸਕਦੇ ਹੋ। ਸਿਰ ਕਵਰ ਕਰਨ ਵੇਲੇ ਵੀਰੇ ਆਪਾਂ ਨੇ ਬੱਟਾਂ ਵਾਲੀ ਸਾਈਡ ਵੱਲ ਜ਼ਿਆਦਾ ਕਾਹਲੀ ਨਹੀਂ ਕਰਨੀ, ਕਿਉਂਕਿ ਇੱਧਰਲੀ ਸ਼ੇਪ ਜੇਕਰ ਆਪਣੀ ਵਿਗੜ ਗਈ ਤਾਂ ਬੈਕ ਸਾਈਡ ਤੋਂ ਸਾਰੀ ਸ਼ੇਪ ਆਪਣੀ ਵਿਗੜ ਸਕਦੀ ਹੈ। ਤਾਂ ਕਰਕੇ ਆਪਾਂ ਨੇ ਬਹੁਤ ਹੀ ਧਿਆਨ ਦੇ ਨਾਲ ਕੱਪੜਾ ਜਿਹੜਾ ਅੰਦਰ ਵੱਲ ਨੂੰ ਫੋਲਡ ਕਰਨਾ। ਕਈ ਵਾਰ ਕੀ ਹੁੰਦਾ ਕਲਗੀ ਲੜ ਵਾਲੀ ਸਾਈਡ ਵੱਲ ਨੂੰ ਥੋੜਾ ਜਿਹਾ ਟੋਆ ਜਿਹੜਾ ਰਹਿ ਜਾਂਦਾ, ਤਾਂ ਉਸ ਨੂੰ ਕੀ ਕਰਨਾ, ਆਪਾਂ ਚੰਗੀ ਤਰ੍ਹਾਂ ਅੱਗੋਂ ਕੱਪੜੇ ਨੂੰ ਖਿੱਚਣਾ, ਹਲਕਾ ਜਿਹਾ ਖਿੱਚਣਾ। ਉਹਦੇ ਨਾਲ ਆਪਣੇ ਪਹਿਲੇ ਲੜ ਤੇ ਕੋਈ ਅਸਰ ਨਹੀਂ ਹੋਣਾ ਚਾਹੀਦਾ, ਉਸ ਹਿਸਾਬ ਨਾਲ ਖਿੱਚਣਾ। ਤੇ ਫਿਰ ਆਪਾਂ ਨੇ ਫਿਰ ਕੱਪੜੇ ਨੂੰ ਅੰਦਰ ਫੋਲਡ ਕਰਨਾ। ਜਿਵੇਂ ਤੁਸੀਂ ਦੇਖ ਰਹੇ ਹੋ ਇੱਦਾਂ ਆਪਾਂ ਸਾਰੇ ਸਿਰ ਦੇ ਉੱਪਰ ਕੱਪੜੇ ਨੂੰ ਕਵਰ ਹੈ ਜਿਹੜਾ ਕਰ ਦੇਣਾ। ਤੇ ਹੁਣ ਦਸਤਾਰ ਦੇ ਤੁਸੀਂ ਨੀਚੇ ਵੱਲ ਨੂੰ ਹੱਥ ਰੱਖਣ ਤੋਂ ਬਾਅਦ ਇੱਕ ਵਾਰ ਲਾਸਟ ਲੜ ਤੇ ਇੱਕ ਹੱਥ ਜ਼ਰੂਰ ਫੇਰ ਦਿਓ, ਜਿੱਦਾਂ ਤੁਸੀਂ ਦੇਖ ਰਹੇ ਹੋ ਇੱਦਾਂ। ਜੇ ਕੱਪੜੇ ਤੇ ਤੁਸੀਂ ਪਾਣੀ ਲਾ ਕੇ ਇੱਦਾਂ ਕਰੋਗੇ ਤਾਂ ਬਹੁਤ ਹੀ ਸੋਹਣੀ ਸ਼ੇਪ ਆਏਗੀ। ਬਾਕੀ ਅੱਗੋਂ ਜਿੰਨਾ ਤੁਸੀਂ ਦਸਤਾਰ ਨੂੰ ਉੱਪਰ ਚੁੱਕੋਗੇ ਉਨੀ ਤੁਹਾਡੀ ਬੈਕ ਸਾਈਡ ਤੇ ਸ਼ੇਪ ਹੈ ਜਿਹੜੀ ਵਧੀਆ ਆਊਗੀ, ਟ੍ਰਾਇੰਗਲ ਸ਼ੇਪ ਆਊਗੀ। ਬਾਕੀ ਹੋਰ ਸਫਾਈ ਤੁਸੀਂ ਕਰ ਸਕਦੇ ਹੋ ਦਸਤਾਰ ਦੀ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਇੱਦਾਂ ਦਸਤਾਰ ਦੀ ਬੈਕ ਸਾਈਡ ਵਾਲੀ ਸ਼ੇਪ ਹੈ ਜਿਹੜੀ ਮੈਨੂੰ ਵਧੀਆ ਲੱਗ ਰਹੀ ਹੈ। ਤੇ ਫਿਰ ਤੁਸੀਂ ਬਾਜ ਨਾਲ ਸੈੱਟ ਵੀ ਪੇਚ ਕਰ ਸਕਦੇ ਹੋ, ਜਿੱਦਾਂ ਤੁਸੀਂ ਦੇਖ ਰਹੇ ਹੋ ਇੱਦਾਂ। ਬਾਜ ਮੈਂ ਜ਼ਿਆਦਾ ਬਰੀਕੀ ਨਾਲ ਨਹੀਂ ਕਰ ਰਿਹਾ, ਇਹ ਤੁਹਾਨੂੰ ਪੇਚਾਂ ਲਾਉਣ ਦਾ ਮੈਥਡ ਹੀ ਜ਼ਰੂਰ ਦੱਸਿਆ, ਹੋਰ ਜ਼ਿਆਦਾ ਇਹਦੇ ਵਿੱਚ ਆਪਾਂ ਵੀਡੀਓ 'ਚ ਕੋਈ ਉਹ ਨਹੀਂ ਕੀਤਾ। ਤੇ ਮਾਫੀ ਚਾਹੁੰਦਾ ਮੇਰੇ ਵੀਡੀਓ ਦੀ ਲੈਂਥ ਕਰਕੇ, ਜੇਕਰ ਕਿਤੋਂ ਸਮਝ ਨਾ ਲੱਗੀ ਤੁਸੀਂ ਪੁੱਛ ਸਕਦੇ ਹੋ। ਤੇ ਇੰਸਟਾਗ੍ਰਾਮ 'ਤੇ ਫੋਲੋ ਜ਼ਰੂਰ ਕਰ ਲਿਓ ਬੱਬੂ ਬਿਰਦੀ ਨਾਂ ਦੇ ਆਈਡੀ 'ਤੇ, ਇਹ ਤੁਹਾਨੂੰ ਮੈਂਸ਼ਨ ਹੋ ਰਹੀ ਹੈ। ਦਸਤਾਰ ਦੀ ਸ਼ੇਪ ਜੇ ਤੁਹਾਨੂੰ ਵਧੀਆ ਲੱਗੀ ਤਾਂ ਜ਼ਰੂਰ ਲਾਈਕ ਕਰਿਓ, ਕਮੈਂਟ ਕਰਿਓ, ਤੇ ਦੱਸ ਦਿਓ ਸਾਨੂੰ ਕਿ ਅੱਗੇ ਆਪਾਂ ਕਿਹੜੀ ਵੀਡੀਓ ਦੇ ਟੌਪਿਕ 'ਤੇ ਵੀਡੀਓ ਹੈ ਜਿਹੜੀ ਅਪਲੋਡ ਕਰੀਏ।
ਤਾਂ ਉਮੀਦ ਕਰਦਾ ਜੀ ਤੁਹਾਨੂੰ ਸਾਰੀ ਵੀਡੀਓ ਵਧੀਆ ਲੱਗੀ ਹੋਊ। ਹੁਣ ਆਪਾਂ ਲੁੱਪੀ ਲੜ ਜਿਹੜਾ ਲਾਵਾਂਗੇ, ਲੁੱਪੀ ਲੜ ਲਾਉਣ ਵੇਲੇ ਸਭ ਤੋਂ ਪਹਿਲਾਂ ਆਪਾਂ ਦੋਨਾਂ ਸਾਈਡਾਂ ਤੋਂ ਕੱਪੜੇ ਨੂੰ ਖਿੱਚਣਾ। ਪਹਿਲਾਂ ਆਪਾਂ ਕਲਗੀ ਲੜ ਨੂੰ ਬੈਕ ਸਾਈਡ ਵੱਲ ਨੂੰ ਖਿੱਚਣਾ, ਉਸ ਤੋਂ ਬਾਅਦ ਫਿਰ ਆਪਾਂ ਬੱਟ ਹੈ ਜਿਹੜੇ ਸਹੀ ਤਰ੍ਹਾਂ ਬੈਕ ਸਾਈਡ ਵੱਲ ਨੂੰ, ਜਿੱਧਰ ਆਪਣੇ ਕਈ ਵਾਰ ਢਿੱਲੇ ਹੁੰਦੇ ਨੇ ਤਾਂ ਉਹਨਾਂ ਨੂੰ ਵੀ ਖਿੱਚ ਕੇ ਆਪਾਂ ਇਹ ਲੜ ਹੈ ਜਿਹੜਾ ਪਹਿਲਾਂ ਇੱਕ ਸਾਈਡ 'ਤੇ ਲਾਉਣਾ, ਫਿਰ ਆਪਾਂ ਚੰਗੀ ਤਰ੍ਹਾਂ ਦੂਸਰੀ ਸਾਈਡ ਹੈ ਜਿਹੜਾ ਕੱਪੜੇ ਨੂੰ ਲਾਉਣਾ। ਪੂਣੀ ਇਸ ਲੜ ਦੀ ਜਿਵੇਂ ਤੁਸੀਂ ਅੱਗੇ ਦੇਖ ਹੀ ਲਿਆ ਹੋਣਾ ਕਿੱਦਾਂ ਕੀਤੀ ਹੈ। ਪੂਣੀ ਕਰਨ ਤੋਂ ਬਾਅਦ ਪਹਿਲਾਂ ਆਪਾਂ ਇੱਕ ਸਾਈਡ ਵੱਲ ਨੂੰ ਲੜ ਨੂੰ ਖਿੱਚ ਕੇ ਲਾਉਣਾ, ਉਸ ਤੋਂ ਬਾਅਦ ਦੂਸਰੀ ਸਾਈਡ ਵੱਲ ਨੂੰ, ਫਿਰ ਆਪਾਂ ਨੇ ਖੱਬੀ ਸਾਈਡ ਹੈ ਜਿਹੜਾ ਲੜ ਨੂੰ ਅੰਦਰ ਹੈ ਜਿਹੜਾ ਪਾ ਦੇਣਾ। ਬਾਕੀ ਉਮੀਦ ਕਰਦਾ ਜੀ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਣੀ। ਜੇਕਰ ਵੀਡੀਓ ਵਧੀਆ ਲੱਗੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਕਮੈਂਟ ਕਰਕੇ ਦੱਸ ਦਿਓ ਕਿੱਦਾਂ ਲੱਗੀ। ਜਲਦ ਹੀ ਮਿਲਦੇ ਹਾਂ ਤੁਹਾਨੂੰ ਨਵੇਂ ਟੌਪਿਕ ਦੇ ਵਿੱਚ ਨਵੀਂ ਵੀਡੀਓ ਦੇ ਨਾਲ। ਓਕੇ ਬਾਏ, ਟਾਟਾ, ਟੇਕ ਕੇਅਰ।